2016 ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪੁਲਿਸ ਦੀ ਭਰਤੀ ਕੀਤੀ ਗਈ ਸੀ ਤੇ 2017 ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ। ਤੁਹਾਨੂੰ ਦੱਸ ਦਈਏ 2017 ਤੋਂ ਬਾਅਦ ਕਈ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਪੰਜਾਬ ਪੁਲਿਸ ਦੇ ਵਿੱਚ ਭਰਤੀ ਕੀਤਾ ਗਿਆ ਸੀ, ਉਹਨਾਂ ਦਾ ਮੈਡੀਕਲ ਵੀ ਹੋ ਗਿਆ ਸੀ, ਉਹਨਾਂ ਦੀ ਭਰਤੀ ਵੀ ਹੋ ਗਈ ਸੀ, ਬਸ ਇੱਕ ਬੈਲਟ ਨੰਬਰ ਜਿਹੜਾ ਹੈ ਉਹਨਾਂ ਮੁਲਾਜ਼ਮਾਂ ਨੂੰ ਨਹੀਂ ਦਿੱਤਾ ਗਿਆ। कुछ मुलाजमान एक साल डिपार्टमेंट के रख्या गया, तो उस तो बाद उन्होंने डिपार्टमेंट चो कढ़ दिता जाता है, जिस दे विरोध वजो अज जिहड़े हो पंजाब पुलिस के मुलाजम ने जिन्हां दी भर्ती 2017 दे विच होई सी उन्हां वल्लों एक जबरदस्त जिहड़ा विरोध है किया जा रहा है। तस्वीरां पटियाले तो तुहानू दिखा रहे हैं, टैंकी ते तुसी देख रहे हो जिहड़े मुलाजम ने पंजाब पुलिस के मुलाजम ने, इह ओह मुलाजम ने जिन्हां दी पंजाब सरकार वल्लों 2017 दे विच भर्ती की गई सी, नोटिफिकेशन भी जारी कर दिता गया सी, पर एक साल मगरों जिहड़े ये मुलाजम ने वह कढ दिते जांदे ने, जिसका विरोध अज मुलाजमान वल्लों किया जा रहा है। पंजाब के वख वख शहरां तो जिहड़े मुलाजम ने पंजाब पुलिस के जिहड़े मुलाजम ने जिन्हां दी भर्ती पंजाब सरकार वल्लों की गई सी उन्हां वल्लों जिहड़ा जम के विरोध किया जा रहा। तस्वीरां तुहानूं पटियाले तो दिखा रहे हैं, जिथे पंजाब के वख वख शहरां तो जिहड़े मुलाजम पहुंचे ने जिन्हां दी भर्ती भी हो गई सी, पर साल बाद जिहड़ी पंजाब सरकार है उन्हां वल्लों इन्हां नूं कढ दित्ता गया सी। गलबात कर लैंदे आ बई जी, की नाम है? मेरा नाम सुखमंदर सिंह है जी, मैं फरीदकोट तो बिलोंग करदा जी। तो सानूं 2017 दे विच कॉल गई सी वेरीफिकेशन लई कि तुहाडा नाम मैरिट दे विच आया, बकायदा यह भर्ती 2016 दे विच कीती गई सी, पर सानू कॉल क्यों गई 2017 दे विच, क्योंकि कुछ कैंडीडेट गलत दस्तावेज पाए दे कारण इन्हें बाहर कढ दित्ते गए सी। उहदे बकायदा रखदे होए सानू महकमे वल्लों कॉल गई, तुहानू जॉइन करवाया जाएगा, तुहाडे डॉक्यूमेंट लै के तुसी इत्थे पहुँचो जल्द तों जल्द। असीं उत्थे गए तो सानू अज 5 साल हो गए, साढ़े डॉक्यूमेंट भी रख ले तो हजे तक सानू जॉइनिंग भी नहीं मिली, ना सानू किसी पासे रस्ता देंदे है, कह देंदे जदों असीं हैडक्वार्टर विच जांदे थोड़ियां लिस्टां कंप्लीट हो जांदियां। 2016 तो लैके अज 2021 भी खत्म होने वाला हो गया, हजे तक लिस्टां ही तैयार हो जांदियां ने, किसी पासे तां क्लीयर कर देण। मैं खुद गया सीगा बुधवार नू, साडी मीटिंग होई सीगी DGP साहब नाल, DGP साहब नाल गौरव यादव जी नाल मीटिंग होई सी साड़ी खुद। उन्होंने सानू कहा भी जिन्हों का हक बनता सी उन्हां नू देवांगे, जिन्हों का हक नहीं बनता उन्हां नू भी असी विचारांगे देखांगे असी पहला भी भर्ती कित्थों तक स्टैंड करदी कित्थों तक नहीं। पर सानू सोमवार का उन्होंने दिता सी 11 बजे तुसी आ जाओ सोमवार नू, कल सोमवार सी, मैं क्लीयर करके दसूं, कल सोमवार सी, असी 11 तरीक नू उत्थे पहुंचे, असी 400 तों वध बंदा उत्थे प्रेजेंट सीगे, पर सानू फिर भी DGP नाल नहीं मिलाया गया, ना साडा मुद्दा सुनिया गया, कुछ नहीं, साडे तों सुनवाई कीती गई किसी IG हैडक्वार्टर ने मिला के सानू उत्थे दस्या गया कि थोड़ियां लिस्टां हजे तैयार होई जांदियां ने, हजे लिस्टां ही तैयार होई जांदियां ने, बकायदा सारा कुछ कंप्यूटर दे पिया, 2 मिनट नहीं लगते जे तुसी आ इदां इंटरव्यू मेरी लै रहे हो ना, इहनू भी TV तक पहुँचाने लई जां मीडिया तक सारी दुनिया तक पहुँचाने लई कितना टाइम लग गया, वध तों वध 5 मिंट 10 मिनट घंटा लग जाएगा, तो उस तरह कंप्यूटर दे विच साडा सारयां दा डाटा पिया, वध तों वध कितना टाइम लगेगा, 2 दिन लग जाएंगे, सानू अज 5-6 दिन का टाइम देता फिर भी नहीं, असी 6 साल तो टाइम तो बाद 6 साल असी DGP दे आश्वासन दे करके असी आपदे घरां नू मुड़ गए सीगे, वापस भी सानू क्लीयर कर दिता जाऊगा, पर साडी फिर भी कल सुनवाई नहीं की गई, साडी यही हत्थ बन के एक बेनती की जाती है कि सानू क्लीयर किया जाए, सानू जॉइन करवाया जाए, नहीं तो यदा जोड़ा परिणाम होगा वह बहुत घातक हो सकता। भर्ती कर दी जाती है, साल बाद फिर मुलाजम कढ दिते जाते हैं, दूजे पासे सरकार दावे करती घर घर नौकरी की गल्ला करती है, उसनू किवें वेखदे हो? उही असी कहने पए भी रोजगार देने लिए सरकार कह तो रही है नवीं भर्ती कढ रही है, रोजगार थोड़ी है, यह पैसा इकट्ठा करना होया, पुरानियां तो कंप्लीट नहीं कर रहे, पुरानी का बेचारे तुरे फिरदे, अब कहदा असी नवीं भर्ती नहीं भर सकते, साडी ओवरेज हो चुके हैं नहीं भर सकते, पर फिर भी वेख लो पैसा इकट्ठा करन च रुझे होए ने, पुराणियां वाले नहीं वेख रहे हो, वेटिंग लिस्टां विच पए ने जिहड़े सिलेक्टेड कैंडीडेट होए ने, जो भी होए ने, पुराणियां वाल तां वेखना बनदा कि नहीं बनदा उहनां दा, फिर ही नवयां नू होगा, कल नू नवयां नाल भी इदां होगा, फिर इत्थे बैठणगे आ के, इहदे नालों साडी गुरदास एक बेनती है कि सानू क्लीयर कर दो। किन्ने साथी जिहड़े टैंकी ते चढ़े? ਇਹ ਕਮ ਸੇ ਕਮ 25 ਜਣੇ ਨੇ ਜਿਨ੍ਹਾਂ ਕੋਲੇ ਪੈਟਰੋਲ ਦੀਆਂ ਬੋਤਲਾਂ ਨਾਲ ਨੇ, ਜੇ ਸਾਡੇ ਨਾਲ ਕੋਈ ਧੱਕਾ ਕੀਤਾ ਗਿਆ ਜਾਂ ਕੁਛ ਵੀ ਕੀਤਾ ਗਿਆ ਤਾਂ ਉਹ ਆਤਮ ਹੱਤਿਆ ਕਰਨ ਨੂੰ ਵੀ ਤਿਆਰ ਨੇ, ਅਤੇ ਅਸੀਂ ਕਰਾਂਗੇ ਵੀ, ਕਿਉਂਕਿ ਨਵੀਂ ਭਰਤੀ ਆ ਚੁੱਕੀ ਹੈ, ਇਹਨਾਂ ਨੇ ਨਵੀਂ ਭਰਤੀ ਵੱਲ ਧਿਆਨ ਦੇ ਰਹੇ ਨੇ, ਸਾਡੇ ਵੱਲ ਕੋਈ ਧਿਆਨ ਹੀ ਨਹੀਂ ਦੇ ਰਿਹਾ, ਅਤੇ ਸਾਡੀ ਬੇਨਤੀ ਹੈ ਕਿ ਸਾਨੂੰ ਕਲੀਅਰ ਕਰ ਦਿਓ, ਨਹੀਂ ਤਾਂ ਇਹਦਾ ਪ੍ਰਣਾਮ ਬਹੁਤ ਘਾਤਕ ਹੋਵੇਗਾ ਜੀ।
ਜੀ ਤੁਸੀਂ ਕਿੱਥੋਂ ਆਏ ਹੋ? ਮੈਂ ਮੋਗੇ ਤੋਂ ਬਿਲੋਂਗ ਕਰਦਾ ਜੀ, ਮੇਰਾ ਨਾਮ ਮਨਜਿੰਦਰ ਸਿੰਘ ਆ। ਤੁਹਾਡੀ ਵੀ ਭਰਤੀ ਹੋਈ ਸੀ? ਹਾਂਜੀ ਸਰ, ਮੇਰੀ 2016 ਦੇ ਵਿੱਚ ਭਰਤੀ ਹੋਈ ਸੀਗੀ ਅਤੇ 2017 ਦੇ ਵਿੱਚ ਕੁਝ ਮੁੰਡੇ ਕੱਢੇ ਗਏ ਅਤੇ ਸਾਨੂੰ ਰੱਖਿਆ ਗਿਆ, ਸਾਡੀ ਵੈਰੀਫਿਕੇਸ਼ਨ ਹੋਈ ਸੀ 2017 ਦੇ ਵਿੱਚ ਅਤੇ ਸਾਨੂੰ ਇਹੀ ਕਿਹਾ ਗਿਆ ਸੀਗਾ ਵੀ ਤੁਹਾਨੂੰ ਬੈਲਟ ਨੰਬਰ ਅਲਾਟ ਕੀਤੇ ਜਾਣਗੇ SSP ਸਾਹਿਬ ਵੱਲੋਂ, ਅਤੇ ਉਸ ਤੋਂ ਬਾਅਦ ਅੱਜ ਦਾ ਦਿਨ ਆ ਜੀ, ਸਾਨੂੰ ਬੈਲਟ ਨੰਬਰ ਅਲਾਟ ਨਹੀਂ ਕੀਤੇ ਗਏ ਹੁਣ ਤੱਕ। ਸਾਰਾ ਕੁਝ ਕਲੀਅਰ ਹੋ ਗਿਆ ਸੀ, ਮੈਡੀਕਲ ਕਲੀਅਰ ਹੋ ਗਿਆ ਸੀ? ਕਲੀਅਰ ਆ ਜੀ, ਅਸੀਂ ਸਭ ਫਿੱਟ ਕੈਂਡੀਡੇਟ ਹਾਂਗੇ ਅਤੇ ਤੁਸੀਂ ਦੇਖ ਸਕਦੇ ਹਾਂ ਵੀ 6-6 ਫੁੱਟ ਤੋਂ ਉੱਤੇ ਕੱਦ ਆ ਗਏ ਸਾਰੇ ਮੁੰਡਿਆਂ ਦੇ, ਅਤੇ ਵੇਟਿੰਗ ਵਾਲੇ ਵੀ ਹੈਗੇ ਆ, ਵੈਰੀਫਿਕੇਸ਼ਨ ਵਾਲੇ ਆ। ਸਾਡੀ ਕਲੀਅਰ ਨਹੀਂ ਕੀਤੀ ਗਈ ਭਰਤੀ, ਸਾਨੂੰ ਕਲੀਅਰ ਕੀਤਾ ਜਾਵੇ। ਨਹੀਂ, ਜੇਕਰ ਮੰਗਾਂ ਹੁਣ ਵੀ ਨਹੀਂ ਪੂਰੀਆਂ ਹੁੰਦੀਆਂ ਤਾਂ ਅਗਲਾ ਕੀ ਸਟੈਪ ਹੋਊਗਾ ਤੁਹਾਡਾ? ਦੇਖੋ ਜੀ, ਜਦੋਂ ਦੀ ਨਵੀਂ ਭਰਤੀ ਆਈ ਹੈ ਸਾਡੇ ਸਾਰੇ ਮੁੰਡੇ ਨਾ ਡਿਪਰੈਸ਼ਨ ਦੇ ਵਿੱਚ ਚਲੇ ਗਏ ਆ, ਅਤੇ ਜੇਕਰ ਕੋਈ ਸਾਡਾ ਨਹੀਂ ਹੱਲ ਹੁੰਦਾ ਤਾਂ ਜਾਣ ਗੈੜੀ ਕਰੂਗੀ ਸਰਕਾਰ, ਤਾਂ ਸਾਡਾ ਕੋਈ ਵੀ ਮੁੰਡਾ ਜਾਂ ਸਾਲ ਮਾਰੂਗਾ ਜਾਂ ਫਿਰ ਅੱਗ ਲਾ ਲੈਣਗੇ। ਤੇਲ ਦੀਆਂ ਬੋਤਲਾਂ ਉਹਨਾਂ ਦੇ ਕੋਲ ਆ। ਅਸੀਂ ਅੰਮ੍ਰਿਤਸਰ ਦੇ ਵਿੱਚ ਵੀ ਚੜ੍ਹੇ ਸੀਗੇ 27 ਨੂੰ ਟੈਂਕੀ ਦੇ ਉੱਪਰ, ਅਤੇ ਉੱਥੇ ਸਾਡੀ ਮੀਟਿੰਗਾਂ ਹੋਈਆਂ ਸੀ, ਦੋ ਕਹਿੰਦੇ ਵੀ ਮੀਟਿੰਗਾਂ ਕਰਵਾਵਾਂਗੇ, ADGP ਸਾਹਿਬ ਨਾਲ ਮੀਟਿੰਗ ਹੋਈ, ਉਸ ਤੋਂ ਬਾਅਦ ਦੂਜੀ ਮੀਟਿੰਗ ਹੋਈ ਜੀ, ਅਤੇ ਹੁਣ ਵੀ ਸਾਡੀ ਸਰ ਸੁਣਵਾਈ ਕੋਈ ਨਹੀਂ ਹੋਈ ਮੀਟਿੰਗਾਂ 'ਚ ਵੀ। ਮੀਟਿੰਗ 'ਚ ਕੀ ਗੱਲ ਹੋਈ? ਮੀਟਿੰਗ 'ਚ ਉਹਨਾਂ ਨੇ ਕੋਈ ਤੁਹਾਨੂੰ ਗੱਲਬਾਤ ਕੀਤੀ ਕਿ ਪੱਕੇ ਕਰ ਦਾਂਗੇ ਜਾਂ ਦੁਬਾਰਾ ਰੱਖ ਲਾਂਗੇ ਕੋਈ ਗੱਲ? ਸਰ ਕਹਿ ਰਹੇ ਸੀਗੇ ਜੀ ਮੀਟਿੰਗ ਦੇ ਵਿੱਚ ਕਰ ਦਾਂਗੇ, ਹੱਲ ਕਰਾਂਗੇ, ਪਰ ਕਦੋਂ ਕਰਨਗੇ ਜੀ ਹੱਲ? ਵੀ ਜਦੋਂ ਕੋਈ ਅਣਗਹਿਲੀ ਹੋ ਗਈ, ਸਾਰੇ ਮੁੰਡੇ 35-40 ਮੁੰਡੇ ਚੜ੍ਹੇ ਵਿਆ, ਕੁੜੀਆਂ ਵੀ ਆ ਨਾਲ ਨੇ ਟੈਂਕੀ ਦੇ ਉੱਪਰ। ਬਿਲਕੁਲ, ਤੁਹਾਨੂੰ ਇੱਕ ਵਾਰ ਫਿਰ ਤੋਂ ਤਸਵੀਰਾਂ ਦਿਖਾ ਦਿੰਦੇ ਹਾਂ, ਟੈਂਕੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ 25-30 ਮੁਲਾਜ਼ਮ ਕਿਹਾ ਜਾ ਰਿਹਾ ਜਿਹੜੇ ਟੈਂਕੀ ਦੇ ਉੱਤੇ ਚੜ੍ਹੇ ਹੋਏ ਨੇ, ਅਤੇ ਉਹਨਾਂ ਦੇ ਹੱਥਾਂ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਨੇ। ਤੁਹਾਨੂੰ ਦੱਸ ਦਈਏ ਕਿ 2017 ਦੇ ਵਿੱਚ ਜਿਹੜੀ ਭਰਤੀ ਕੀਤੀ ਗਈ ਸੀ, ਉਸ ਤੋਂ ਬਾਅਦ ਸਾਲ ਮਗਰੋਂ ਹੀ ਜਿਹੜੇ ਇਹ ਮੁਲਾਜ਼ਮ ਨੇ ਇਹਨਾਂ ਨੂੰ ਕੱਢ ਦਿੱਤਾ ਗਿਆ ਸੀ, ਜਿਸ ਦਾ ਜ਼ਬਰਦਸਤ ਜਿਹੜਾ ਵਿਰੋਧ ਹੈ ਮੁਲਾਜ਼ਮਾਂ ਵੱਲੋਂ ਕੀਤਾ ਜਾ ਰਿਹਾ, ਅਤੇ ਜਿਹੜੇ ਇਹ ਮੁਲਾਜ਼ਮ ਨੇ ਟੈਂਕੀ ਦੇ ਉੱਤੇ ਚੜ੍ਹੇ ਹੋਏ ਨੇ, ਹੱਥਾਂ 'ਚ ਪੈਟਰੋਲ ਦੀਆਂ ਬੋਤਲਾਂ ਨੇ, ਅਤੇ ਕੁਝ ਮੁਲਾਜ਼ਮ ਜਿਹੜੇ ਨੇ ਉਹ ਥੱਲੇ ਬੈਠੇ ਹੋਏ ਨੇ। ਇੱਕੋ ਮੰਗ ਕਰ ਰਹੇ ਨੇ ਕਿ ਸਾਡੀ ਜਿਹੜੀ ਹੈ, ਸਾਡਾ ਮੈਡੀਕਲ ਕਲੀਅਰ ਹੋ ਗਿਆ ਸੀ, ਸਾਨੂੰ ਨੋਟੀਫਿਕੇਸ਼ਨ ਜਾਰੀ ਹੋ ਗਈ ਸੀ, ਸਾਡੀ ਭਰਤੀ ਵੀ ਹੋ ਗਈ ਸੀ, ਅਤੇ ਸਾਲ ਬਾਅਦ ਸਾਨੂੰ ਕੱਢ ਦਿੱਤਾ ਜਾਂਦਾ। ਸੋ ਇਹਨਾਂ ਦੀ ਮੰਗ ਹੈ ਕਿ ਜਿਹੜੇ ਨੋਟੀਫਿਕੇਸ਼ਨਾਂ ਜਾਰੀ ਕੀਤੀਆਂ ਸੀਗੀਆਂ, ਉਸਦੇ ਬਿਹਾਫ ਦੇ ਉੱਤੇ ਸਾਡੀ ਜਿਹੜੀ ਭਰਤੀ ਹੈ ਉਹ ਬਹਾਲ ਕੀਤੀ ਜਾਵੇ, ਸਾਨੂੰ ਇੱਕ ਵਾਰ ਫਿਰ ਤੋਂ ਜਿਹੜਾ ਹੈ ਬਣਦਾ ਹੱਕ ਹੈ ਜਿਹੜਾ ਸਾਡਾ ਦਿੱਤਾ ਜਾਵੇ। ਕੈਮਰਾ ਪਰਸਨ ਵਰੁਣ ਦੇ ਨਾਲ ਅਮਨਦੀਪ ਸਿੰਘ, ਅਜੀਤ ਵੈਬ TV ਪਟਿਆਲਾ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ, ਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। YouTube ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ TV। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ, ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ TV ਦੇ ਉੱਤੇ ਵੀ ਵੇਖ ਸਕਦੇ ਹੋ, ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ-ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।